हाँ जी, गुड इवनिंग, सत श्री अकाल भाई, सारे नू वेलकम बैक है तुहाडा सब दा गिल्स मेंटरी लर्निंग प्लेटफॉर्म ते। आई होप तुसी सब लोग ठीक ठाक होवोगे। एक बारी प्लीज मैनू कमेंट करके दसो कि मेरी आवाज तुहाडे सब तक पहुंच पा रही है, तो फिर आपां सर क्लास दा सिलसिला शुरू करदे हां। जी, जितना थोनों टाइम थोड़ा चेंज करना पे है, तो ऐसा रूटीन के मुताबिक थोनों सारे नो मैसेज पा दिता जाएगा। पहला कल अपन सारे ने समझा कि जिमनास्ट जेड़ा स्पोर्ट्स गेम है गए की है गए, थोड़ा जब कोई रिवाइज करा के थोनों शॉर्ट वीडियो दिखाऊंगा कि किस किस तरीके ना अपन स्टडी सारी दी सारी कर सकते हैं। फैक्ट्स की सी कि जिमनास्ट का मतलब की है, यानी रन करना, स्विंग करना, जंप करना, मूव करना, साड़ी बॉडी नो किसी भी शेप विच कन्वर्ट कर लेना, एक अपने आप दे विच जिमनास्ट है। ओके, जिमनास्ट नो बेसिकली आप कह सकते हैं कि जिमनास्ट से का जड़ा यह एंशिएंट ग्रीस दे विच यह यानी नेग्ड जिहड़े प्रैक्टिस करते होंदे सी अपने फिजिकली एक्सरसाइज मेंटेन करने वास्ते तकरीबन 2500 साल पहला दी गल है। जिमनास्ट की खोज बेसिकली आपां ओलंपिक स्पोर्ट्स वजों इहनूं जाणिया जांदा है, और यह तकरीबन विदाउट नोइंग द रूल इस नूं तुसीं बिल्कुल भी नहीं खेल सकते। भई आपां कल समझा सीगा, अज आपां कर रहे हां दे एमसीक्यू कि जिमनास्ट अल्टीमेटली किदां किदां क्वेश्चंस बणदे आ, पेपर दे कीड़े कीड़े क्वेश्चंस जिमनास्ट दे रिगार्डिंग आए है। सानू पहला क्वेश्चन साड़ी स्क्रीन पे है कि जिमनास्ट टेस्ट स्ट्रेंथ करता है बैलेंस ते एबिलिटी टू दा परफॉर्म, तुसी दसना है कि इन्हां चो केड़ा सही है। पहला क्वेश्चन हैगा जिमनास्ट टेस्ट स्ट्रेंथ बैलेंस ते एबिलिटी टू परफॉर्म, ठीक है। साड़ी एबिलिटी परफॉर्म करने वास्ते यानी एक्रोबैटिक मूवमेंट होंदे है, ऑप्शन नंबर की आ जाएगा साडे कोले, बी आ जाएगा। देखो, जिमनास्टिक जिमनास्टिक स्ट्रेंथ इंक्रीज करदी है, बैलेंस रखना सानू सिखाउंदी है, परसन दी एबिलिटी परफॉर्म हुंदी है, तां इसदा मतलब है एक्रोबैटिक मूवमेंट कहिंदे है, ठीक है। एरोबिक्स नहीं हुंदा, ठीक है। एथलीट की गल करते हैं, एथलीट डांस एक पर्टिकुलर एक स्पेसिफिकली एंट्री है, ना कि यह कह सकते हैं कि इहदा मतलब है। क्वेश्चन नंबर दूजा तुहाडी स्क्रीन पे है, क्वेश्चन नंबर सेकंड तुहाडी स्क्रीन पे है, जिमनास्टिक ओरिजिनेट एज द पार्ट ऑफ मिलिट्री ट्रेनिंग इन एंशियंट। जिमनास्टिक दी शुरुआत पुरातन समय विच फौजी सिखलाई दे हिस्से वजों हुई सी। दसो जी कमेंट करके की आंसर होएगा। वेरी गुड वेरी गुड वेरी गुड। किसे दा आंसर, किसे दा आंसर? इमरान जी कह रहे हैं। ओके ओके, वेरी गुड वेरी गुड वेरी गुड। ट्राई करो, देखो सर सब लोग मिलकर ट्राई करांगे ना, तुसी की पढ़िया सानू की आंदा है, असी उहदे चों किन्ना पढ़ सकते हैं, ये साडे लिए छोटियां छोटियां चीजां बहुत मैटर करदे हैं।
ओके ग्रीस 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 सर सर ग्रीस। ओके इजिप्ट मिश्र। बिल्कुल भी आंसर नहीं है साडा। नंबर पहला। नंबर दो दे ऊपर जे गल करते हैं ग्रीस रोम ठीक है तो सब तो पहला साडा आंसर आएगा ग्रीस क्योंकि ग्रीस के लोगों ने यह इजाद से निजात भी की सी। तो ऑप्शन नंबर की आएगा बी आएगा। ग्रीस तो बाद आपां गल करते हैं यूएस की आर्मी ने भी इन अडोप्ट किया सीगा राइट है। तां बेसिकली यह ग्रीस एंशंट ग्रीस दे विच जे आपां गल करते हैं ਤਾਂ ਜਿਹੜੇ ਲੋਕ ਸੀਗੇ ਆਪਣੇ ਆਪ ਨੂੰ ਨੈਗਡ ਮੁਦਰਾ ਦੇ ਵਿੱਚ ਪ੍ਰੈਕਟਿਸ ਕਰਦੇ ਸੀਗੇ ਖਾਸ ਵਾਸਤੇ ਦੀ ਹੈਲਦੀ ਰੱਖਣ ਵਾਸਤੇ ਠੀਕ ਹੈ ਆਪਣੇ ਆਪ ਨੂੰ ਫਿਟ ਰੱਖਣ ਵਾਸਤੇ ਠੀਕ ਹੈ ਜੀ। ਇਸ ਪ੍ਰਸ਼ਨ ਦਾ ਆਂਸਰ ਆ ਜਾਏਗਾ ਇਹ ਵਾਲਾ। ਬਈ ਇਹ ਯਾਦ ਰੱਖਣਾ ਸਰ ਇਹ ਕੁਐਸਚਨ ਸੀਗਾ ਇਹ ਦਿੱਲੀ DSSB ਪੇਪਰ ਜੀ ਦੇ ਪੇਪਰ 'ਚ ਕੁਐਸਚਨ ਆਇਆ ਸੀਗਾ। ਸਰ ਅਗਲਾ ਕੁਐਸਚਨ ਹੈ ਜੀ ਫੀਮੇਲ ਜਿਮਨਾਸਟ ਜਿਹੜੀ ਹੁੰਦੀ ਹੈ ਵਰ ਨਾਟ ਅਲਾਊਡ ਟੂ ਕੰਪਲੀਟ ਦਾ 올림픽 ਗੇਮਸ ਅੰਟਿਲ। ਮਹਿਲਾ ਜਿਮਨਾਸਟ ਨੂੰ 올림픽 ਖੇਡਾਂ ਵਿੱਚ ਠੀਕ ਹੈ ਉਦੋਂ ਤੱਕ ਹਿੱਸਾ ਲੈਣ ਦੀ ਇਜਾਜ਼ਤ ਨਹੀਂ ਸੀ। ਕੰਪਲੀਟ ਕੁਐਸਚਨ ਦਾ ਆਨਸਰ ਤੁਸੀਂ ਦੱਸੋ ਠੀਕ ਹੈ। ਯਾਨੀ ਆਪਾਂ ਕਹਿ ਸਕਦੇ ਹਾਂ ਕਿ ਮਹਿਲਾ ਨੂੰ ਕਦੋਂ ਸ਼ਾਮਿਲ ਕੀਤਾ ਗਿਆ ਹੈ। ਇਹ ਕੁਐਸਚਨ ਤੁਹਾਨੂੰ ਕੱਲ ਮੈਂ ਥਿਉਰੀ 'ਚ ਇੱਕ ਇੱਕ ਚੀਜ਼ ਸਮਝਾਈ ਹੈ ਰਾਈਟ ਹੈ ਔਰ ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸਰ ਕੀ ਆਨਸਰ ਬਣੇਗਾ ਜਿਹਦਾ ਕੀ ਆਨਸਰ ਬਣੇਗਾ ਜਿਹਦਾ ਕੀ ਪਤਾ ਸਰ ਆ ਜਾਓ ਥੋੜਾ ਜਿਹਾ ਬੈਕ ਆ ਜਾਓ। ਵੈਸੇ ਮੈਨੂੰ ਪਤਾ 1928 ਤੁਹਾਡਾ ਆਨਸਰ ਹੋਏਗਾ ਪਰ ਫਿਰ ਵੀ ਸਾਡੇ ਸਾਨੂੰ ਸਟੱਡੀ ਕਰਨਾ ਪਏਗਾ ਸਾਨੂੰ ਪੜ੍ਹਨਾ ਪਏਗਾ ਥੋੜੀ ਥੋੜੀ ਡਿਟੇਲ ਸਾਨੂੰ ਪਤਾ ਹੋਣੀ ਵੀ ਚਾਹੀਦੀ ਹੈ। ਫੈਕਟ ਇਹ ਯਾਦ ਰੱਖਿਓ ਵੀ 16ਵੀਂ ਸੈਂਚੁਰੀ ਦੇ ਵਿੱਚ ਜਿਮਨਾਸਟਿਕਸ ਦਾ ਬੇਸਿਕਲੀ ਇਹ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਕਿ ਰੈਜੀਨੀਅੰਸ ਠੀਕ ਹੈ ਰੈਜੀ ਯਾਨੀ ਅਗਰ ਸਾਨੂੰ ਪੁੱਛਿਆ ਜਾਵੇ ਕਿ ਇਹਦੇ ਫਾਦਰ ਕੌਣ ਸੀਗੇ ਇਸ ਕੁਐਸਚਨ ਨੂੰ ਨੰਬਰ 1 ਹੋ ਗਿਆ ਫੈਂਡਰਿਚ ਠੀਕ ਹੈ ਲੁਡਵਿਕ ਜੋਨ ਨੰਬਰ 1 ਹੈ ਯਾਨੀ ਫਾਦਰ ਆਫ ਦਾ ਮਾਡਰਨ ਜਿਮਨਾਸਟਿਕ ਬੋਲਿਆ ਜਾਂਦਾ ਹੈ। ਓਕੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਯਾਨੀ ਸਾਈਡ ਬਾਰ ਬੈਲੈਂਸ ਬੀਮ ਕਰਨਾ ਹੋਰੀਜ਼ੋਂਟਲ ਬਾਰ ਕਰਨਾ ਪੈਰੇਲਲ ਬਾਰ ਹੈਡਰ ਠੀਕ ਹੈ ਜਾਂ ਵੋਲਟਿੰਗ ਜੰਪਿੰਗ ਇਵੈਂਟ ਕਰਨਾ 19ਵੀਂ ਸੈਂਚੁਰੀ ਦੇ ਵਿੱਚ ਇਹਦੇ ਕੁਝ ਇਸ ਪ੍ਰਕਾਰ ਦੇ ਸਬੂਤ ਹੈਗੇ ਆ ਕਿ ਇਸ ਜਿਮਨਾਸਟਿਕ ਨੂੰ ਸਪੋਰਟਸ ਵਜੋਂ ਜ਼ਿਆਦਾ ਤਰਦੀਜ ਦੇਣ ਲੱਗ ਗਈਆਂ ਸੀਗੀਆਂ ਜ਼ਿਆਦਾਤਰ ਜਰਮਨੀ ਆਪਾਂ ਕਹਿ ਸਕਦੇ ਹਾਂ ਜਰਮੈਨਿਕ ਕੰਟਰੀ ਸੀਗੀਆਂ ਜਿਹੜੀਆਂ ਠੀਕ ਹੈ। ਜਿਮਨਾਸਟਿਕ ਸੀਗਾ ਇੰਟਰੋਡਿਊਸ ਕੀਤਾ ਗਿਆ ਸੀਗਾ ਯੂਐਸ ਦੀ ਮਿਲਟਰੀ ਦੁਆਰਾ ਸਿਵਲ ਵਾਰ ਦੇ ਦਰਮਿਆਨ ਆਪਣੇ ਆਪ ਦੀ ਸਟਰੈਂਥ ਨੂੰ ਤੇ ਸਕਿੱਲ ਨੂੰ ਇੰਪਰੂਵ ਕਰਨ ਵਾਸਤੇ 1896 ਮਾਡਰਨ 올림픽 ਸਪੋਰਟਸ ਬੀਕਮ ਦਾ 올림픽 ਇਵੈਂਟ ਬਣਿਆ ਸੀਗਾ 올림픽 ਦੇ ਵਿੱਚ ਰਾਈਟ ਹੈ। ਇਹਦੇ ਕੁਝ ਫੈਕਟਸ ਸਾਨੂੰ ਹੋਰ ਵੀ ਪਤਾ ਹੋਣੇ ਚਾਹੀਦੇ ਆ ਠੀਕ ਹੈ। 2500 ਸਾਲ ਪੁਰਾਣਾ ਇਹ ਗੇਮ ਸੀਗਾ ਪੇਪਰ 'ਚ ਅਗਰ ਇਸ ਪ੍ਰਕਾਰ ਦੀ ਲਾਈਨ ਵੀ ਸਾਨੂੰ ਪੁੱਛੀ ਜਾਂਦੀ ਹੈ ਤਾਂ ਆਪਾਂ ਇਹਦਾ ਆਨਸਰ ਬਹੁਤ ਈਜ਼ੀਲੀ ਦੇ ਸਕਦੇ ਹਾਂ। ਮੋਰਏਵਰ ਆ ਲਾਈਨ ਵੀ ਯਾਦ ਰੱਖਣਾ ਹੈ ਕਿ ਇਟ ਇੰਟਰਡ ਟੂ ਦਾ 올림픽 ਦੇ ਵਿੱਚ ਜਿਮਨਾਸਟ ਨੂੰ ਸਨ 2000 ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀਗਾ ਐਮਸਟਰਡਮ ਕਿੱਥੇ ਸੀਗਾ ਯੂਐਸ ਦੇ ਵਿੱਚ। ਇਸ ਕੁਐਸਚਨ ਦਾ ਆਨਸਰ ਬਣੇਗਾ 1928 ਆਪਸ਼ਨ ਨੰਬਰ ਬਣੇਗਾ ਜੀ ਸੀ ਵਾਲਾ। ਕੁਐਸਚਨ ਨੰਬਰ ਹੈ ਜੀ ਸਾਡੀ ਸਕਰੀਨ ਤੇ ਤੀਜਾ। ਦਾ 올림픽 ਗੇਮਸ ਹੈਜ਼ ਕੰਪੀਟੀਸ਼ਨਸ ਫੋਰ ਦਾ ਠੀਕ ਹੈ ਰਿਦਮਿਕ ਰਿਦਮਿਕ ਜਿਮਨਾਸਟਿਕ ਆਰਟਿਸਟ ਜਿਮਨਾਸਟਿਕ ਐਂਡ ਦ ਮੋਰ ਓਵਰ ਫੋਰ ਹਾਂ ਤੇ ਦੋ ਹੀ ਨੇ ਰਿਦਮਿਕ ਜਿਮਨਾਸਟਿਕ ਠੀਕ ਹੈ ਤੇ ਆਰਟਿਸਟਿਕ ਜਿਮਨਾਸਟਿਕ ਅਤੇ ਇਸ ਤੋਂ ਇਲਾਵਾ ਠੀਕ ਹੈ 올림픽 ਗੇਮ ਜਿਹੜੇ ਹੁੰਦੇ ਨੇ 올림픽 ਖੇਡਾਂ ਵਿੱਚ ਠੀਕ ਹੈ ਮੁਕਾਬਲੇ ਹੁੰਦੇ ਹਨ ਜਿਮਨਾਸਟਿਕ ਇੱਕ ਤਾਂ ਸਾਡੇ ਕੋਲੇ ਹੋ ਗਿਆ ਕਲਾਤਮਕ ਜਿਮਨਾਸਟਿਕ ਅਤੇ ਤੁਸੀਂ ਹੋਰ ਦੱਸਣਾ ਕੀ ਆਨਸਰ ਹੈ। ਬਿਲਕੁਲ ਠੀਕ ਹੈ ਜੀ ਇਮਰਾਨ ਜੀ 1920 ਹੈ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ 올림픽 ਦੇ ਬੇਸਿਕਲੀ ਤਿੰਨ ਪ੍ਰਕਾਰ ਦੇ ਹੈ। ਪਹਿਲਾ ਸਾਡੇ ਕੋਲੇ ਹੁੰਦਾ ਹੈ ਜਿਸ ਨੂੰ ਆਪਾਂ ਬੋਲਦੇ ਹਾਂ ਆਰ ਠੀਕ ਹੈ ਜੀ ਆਰਟਿਸਟਿਕ ਠੀਕ ਹੈ ਜਿਮਨਾਸਟ ਇਹ ਸਿਰਫ ਔਰ ਸਿਰਫ ਕਿਸ ਦੇ ਸੰਬੰਧ 'ਚ ਹੈ ਵੀਮੈਨ ਦੇ ਸੰਬੰਧ 'ਚ ਠੀਕ ਹੈ ਉਸ ਵੀਮੈਨ ਤੇ ਮੈਨ ਦੇ ਸੰਬੰਧ 'ਚ ਹੈ। ਉਸ ਤੋਂ ਬਾਅਦ ਆ ਗਿਆ ਰਿਦਮਿਕ ਇਹ ਸਿਰਫ ਫੀਮੇਲ ਕਰਦੀ ਹੈ ਮੈਂ ਤੁਹਾਨੂੰ ਦੱਸਿਆ ਸੀਗਾ ਰਿਦਮ ਦੇ ਵਿੱਚ ਫੀਮੇਲ ਹੀ ਫਲੈਕਸੀਬਲ ਹੋ ਸਕਦੀਆਂ। ਤੁਹਾਨੂੰ ਮੈਂ ਇਹ ਵੀ ਸਿਖਾਇਆ ਸੀ ਵੀ ਟਰੰਪ ਨੇ ਕੀ ਕਰਤਾ ਸੀਗਾ 2000 ਰੁਪਏ ਦਾ ਨੋਟ ਲੈ ਕੇ ਜਿਮਨਾਸਟ ਦੀ ਐਂਟਰੀ ਕਰਾਤੀ ਸੀਗੀ।
फ्लोर एक्सरसाइज सर अलग है। सर एक्चुअली पूछा जा रहा है फ्लोर एक्सरसाइज अलग चीज है। इमरान जी क्वेश्चन इतने की पूछ रहा, सानू क्वेश्चन ही पूछ रहा है कि जिमनास्ट किन्ने टाइप दे है जेडे कंपीटीशन दी वजो ओलंपिक दे विच गेम ने तरबीज है जिन्हां दी। तो तीन तरीके दे ने, पहला रिदमिक हो गया, ठीक है, दूसरे दी गल करदे आं आपां आर्टिस्टिक हो गया, ते तीजा साडे कोले ट्रेम्पो लीनिंग हो गया। ये चीज याद रखना है, ट्रेम्पो लीन हो गया, तीन तरीके दे ने। याद रह जाएगा सर। आ जाओ अगली गल ते। क्वेश्चन अगला है साडे पेपर दे लई, बड़ा इंपॉर्टेंट क्वेश्चन है, ठीक है, ओके ओके। मैन ओके चलो जी, क्वेश्चन स्किप हो गए तो मैं समझा रहा था। विमेन ते गर्ल डू नॉट कंप्लीट इन ओलंपिक इवेंट फोर, औरतां अते कुड़ियां ओलंपिक मुकाबलियां विच हिस्सा नहीं लेंदे हन। अन इवन बार दे विच, पैरेलल बार दे विच, बैलेंस बीम दे विच, जां इन्हां दे विचों कोई नहीं है। सर आपां कल थ्योरी पढ़ी है, एक बारी प्लीज उसनों दोबारा पढ़ लियो, इहदी नोट जिहड़े अज मैं तुहानू नाइट नू अपलोड करा दूंगा, ठीक है, तुसीं जरूर देख लियो। सब तो पहला गल करते हैं कि आपां जिहड़े कल पढ़िया सीगा कि अन ईवन बार जिहड़े हुंदे आ, अन ईवन, ठीक है, जिहनू बोलदे आ असमान जिहड़े बार हुंदे आ, असमान बार आपां कह सकदे हां। कि सवाल पहला क्वेश्चन की पुछया है कि लेडीज ते कुड़ियां कंप्लीट नहीं करदियां, बल्कि उहनां नू एंट्री नहीं मिलदी, बल्कि उह हिस्सा नहीं लैंदियां। अन ईवन जिहड़ा बार हुंदा इह मर्दां दा गेम है, नंबर एक है, तो इतने तो पार्टिसिपेशन पॉसिबल ही नहीं है। नंबर आ जाओ दूसरा, ठीक है, ठीक है, तो ये नाल वीमन शामिल होती हैं, और वीमन दे नाल की होंगे ग्रुप होंगे, राइट है जी, ग्रुप होंगे ये, तो ये कली गल करते हैं मेहनते की, तो ये तो हो गया बार साढ़े को। दूसरा केस हो गया साढ़े को कि पैरेलल बार होंगे ना, जेडे समान समांतर बार होंगे, पैरेलल बार का मतलब तुसी इस तरीके से देखोगे, इदा करके जी, इदा करके रस्से जो होंगे, ये मैं थोड़ा स्क्रीन पर दिखाऊंगा अभी कुछ चीज़ा, यू कैन सी आउट, ठीक है, रियो ओलंपिक दिखाऊंगा, ये ऑप्शन आ जाएगा पैरेलल बार। पैरेलल बार के लेडीज से गर्ल्स है वो कंप्लीट नहीं कर दी इवेंट, ये याद रखियो, बैलेंस में प्रोपर तरीके रख दी है, ठीक है, अन ईवन भी ये आ जाएगा, यानी मैन तो वीमेन यह ग्रुप के आ जाएगा, सिंगल नहीं आएगा, तो क्वेश्चन का आंसर आ जाएगा ऑप्शन नंबर बी, ठीक है, बी नहीं कर दिया। नेक्स्ट क्वेश्चन आ गया थोड़े को, व्हाट यूएस जिमनास्ट वन टू सिल्वर एंड थ्री ब्रॉन्ज इन 1992 ओलंपिक गेम्स। 1992 दियां ओलंपिक खेडां विच किहड़े अमरीकी जिमनास्ट ने दो चांदी अते तीन कांसी ये तगमे जितते हन। मेरे हिसाब नाल इह तां तुहानूं नहीं आएगा क्योंकि किसी नूं भी नहीं, नाम याद रखना डिफिकल्ट है, राइट है, तां बेसिकली आपां कह सकदे हो कि उस जिमनास्ट दा नाम दसना है जिसने दो सिल्वर ते तीन ब्रोंज जितते सी, पांच मेडल इसने जितते सी, सन 1992 दी गल है, ते इहनां दा नाम सीगा, ठीक है, याद रखना सैनन मिलर, सैनन मिलर, सैनन मिलर सीगे 1992 ਦੇ ਵਿੱਚ, ਇੱਕ ਯੂਐਸ ਦੇ ਪਲੇਅਰ ਸੀਗੇ, ਜਿਮਨਾਸਟ ਹੈਗੇ ਯੂਐਸ ਦੇ ਇਹ, ਜਿਨ੍ਹਾਂ ਨੇ ਮੈਡਲ ਜਿੱਤੇ ਸੀਗੇ। ਇਹ ਵੈਸੇ ਵੀ ਸਾਨੂੰ ਡੋਮੈਸਟਿਕ ਤੌਰ ਤੇ ਯਾਦ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਮਮਤਾ ਰਾਣੀ ਜੀ ਇਹ ਕਿੱਥੋਂ, ਡੋਮਿਨਿਕ ਦੇਵਸ ਕਿੱਥੋਂ ਲਾ ਲਿਆ ਤੁਸੀਂ, ਆਪਸ਼ਨ ਨਹੀਂ ਵਾਲਾ ਨਹੀਂ ਹੈ, ਓਕੇ। ਸੋ ਨੈਕਸਟ ਕੁਐਸਚਨ ਹੈਗਾ ਕਿ ਕੰਪੀਟੀਟਰਸ ਆਰ ਜੱਜਡ ਫੋਰ ਲਿਪਸ ਬੈਲੈਂਸਸ ਸਪਿਨਸ। ਸਿੰਪਲ ਜੀ ਗੱਲ ਕਰਦੇ ਹਾਂ, ਤੁਸੀਂ ਪੀਟੀਏ ਹੋ, ਪੀਟੀਏ ਹੋ, ਤੁਸੀਂ सिर्फ मार्किंग करनी है, किस किस ग्राउंड पे करोगे, क्वेश्चन साढ़े तो पूछ रहे हैं बस। कहना कि प्रतियोगियां नू लिप, ठीक है, उस संतुलन अते स्पिन अते, ठीक है, जेडे भी वह बेसिकली आप कह सकते हैं कि उपकरण रेडलिंग अते किरना किया जाता है, बेसिकली आप कह सकते हैं कि उन्होंने तुलना की जाती है, उन्हें मार्किंग की जाती है, तो यह किस दे विच आ जाएगा, ट्रैम्पोलिंग दे विच आ जाएगा, या आप कह सकते हैं कि कलात्मक दे विच आ जाएगा, ठीक है, या आप कह सकते हैं कि उदा रिदम दे विच आ जाएगा, जिसनों आप बिल्कुल तालबद्ध तरीके नाल कह सकते हैं कि वह जिमनास्टिक होगा, या इन्हां दे विचों कोई आंसर नहीं है। कमेंट करके कोई आंसर दे सकता है, कमेंट करके आंसर दे सकता है सर, ओके। मैं बैक लेके चल रहा स्क्रीन पे, कुछ चीजें थोड़ा दिखाना चाहना सर,
है, तो सानू थोड़ा जा पता होना बहुत जरूरी है, थोड़ा जा पता होना बहुत जरूरी है। रिदमिक हैगा ना बेसिकली ये, बल्कि वीमन ओनली इवेंट दे विच पार्टिसिपेट करदी है, पांच डिफरेंट इन्हां दे हिस्से हुंदे ने, ठीक है। जेडे इंडिविजुअल फॉर्मेट हो सकता है, एवरी जेड़ा पार्टिसिपेंट हैगा वो डिस्प्ले होएगा देयर, ठीक है, परफॉर्मेंस जिस भी स्टेडियम दे विच हो रही है, एंड ही एंड शी कैन वॉच आउट। जिमनास्ट स्ट्राइव मेंटेन अपनी केमिस्ट्री नू, ठीक है, ऑल टाइम, ठीक है, मैच अल्टीमेटली आप कह सकते हैं कि म्यूजिक रनिंग एक बैकग्राउंड टाइप होता है, ठीक है, और एक फिक्स टाइम के विच पूरा करना होता है। हुण इत्थे फैक्ट्स की हैगे है, फैक्ट्स इत्थे ए हैगे है कि अगर आपां नूं रूल वजों अगर आपां जानदे हां इहदे, रूल वजों सानूं थोड़ी जी इहदी डिटेल इत्थे पता होनी चाहीदी है कि पेपर दे विच जदों भी सानूं सवाल पूछा जाएगा, क्वेश्चन पूछा जाएगा, तां साडे सामने इस प्रकार दी कंडीशन से बन के आउणी है, ठीक है। एक बारी सारे जणे ध्यान नाल फोकस करो स्क्रीन के उपर कि सानूं पता होना चाहीदा है, दिस इज द वे। ये मैं तुहानूं दस्सिया सीगा कि रिबन हो सकदा है, ना कोले लूप्स हो सकदा है, रोप हो सकदा है, क्लब हो सकदा है, ते बॉल हो सकदा है, ठीक है। ये इन्हां दी ग्रुप कैटेगरी हैगी है, मैक्सिमम इहदे च 6 मेंबर हो सकदे हैं, ठीक है, ते दो लोग एक चीज नूं ही चीज नूं चुन सकदे हैं, दो तो ज्यादा नहीं कर सकदे, ठीक है जी। ये रिदमिक जिहड़ी जिमनास्टिक हैगी है, वन ऑफ द मोस्ट पॉपुलर इन द वर्ल्ड हैगा, और फीमेल ओनली पार्टिसिपेट करदे हैं, 1984 दे विच होंद दे विच आया सीगा। ਤਾਂ ਬੇਸਿਕਲੀ ਇਸ ਕੁਐਸਚਨ ਦਾ ਜਿਹੜਾ ਆਨਸਰ ਹੋਏਗਾ ਨਾ, ਕੰਪੀਟੀਟਰਾਂ ਨੂੰ ਜੱਜ ਕੀਤਾ ਜਾਂਦਾ ਹੈ, ਤਾਂ ਉਹ ਕੀਤਾ ਜਾਂਦਾ ਹੈ ਇਸੇ ਗਰਾਊਂਡ ਦੇ ਉੱਪਰ ਹੈ। ਆਜੋ ਆਜੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਰੂਲ ਨੰਬਰ 1, ਰੂਲ ਨੰਬਰ 2, ਸਰ ਮੈਨੂੰ ਕਮੈਂਟ ਤੁਹਾਡਾ ਆਨਸਰ ਚਾਹੀਦਾ ਸੀਗਾ, ਮੈਨੂੰ ਤੁਹਾਡਾ ਆਨਸਰ ਚਾਹੀਦਾ ਸੀਗਾ, ਆਨਸਰ ਮੈਨੂੰ ਮਿਲਿਆ ਨਹੀਂ ਹੈ। ਆ ਜਾਓ, ਇਸ ਦਾ ਆਨਸਰ ਆਏਗਾ ਆਪਸ਼ਨ ਨੰਬਰ, ਸਾਡੇ ਕੋਲੇ ਆ ਜਾਏਗਾ ਆਪਸ਼ਨ ਨੰਬਰ 3, ਯਾਨੀ ਰਿਦਮਿਕ ਜਿਮਨਾਸਟਿਕ ਆਪਸ਼ਨ ਨੰਬਰ 3 ਹੈ। ਰਿਦਮਿਕ ਜਿਮਨਾ ਰਿਦਮ ਦੇ ਵਿੱਚ ਆਪਾਂ ਚੈੱਕ ਕਰਦੇ ਹਾਂ ਲਿਪਸ ਬੈਲੈਂਸ ਤੇ ਸਪਿਨ, ਠੀਕ ਹੈ, ਇਹ ਬਹੁਤ ਜ਼ਰੂਰੀ ਹੈ, ਇਸੇ ਇਸੇ ਆਧਾਰ ਦੇ ਉੱਪਰ ਉਸ ਨੂੰ ਪੁਆਇੰਟ ਦਿੱਤੇ ਜਾਂਦੇ ਆ, ਇਹ ਯਾਦ ਰੱਖਣਾ ਹੈ ਆਪਾਂ। ਅਗਲਾ ਕੁਐਸਚਨ ਆ ਜਾਓ, ਫਲੋਰ ਐਕਸਰਸਾਈਜ਼ ਜਿਹੜਾ ਇਵੈਂਟ ਹੁੰਦਾ ਹੈ ਉਹ ਤਕਰੀਬਨ ਹੈਲਡ ਹੁੰਦਾ ਹੈ ਕਿੰਨੇ ਸਕੁਆਇਰ ਯਾਰਡ ਦੇ ਵਿੱਚ, ਤੁਸੀਂ ਕਮੈਂਟ ਕਰਕੇ ਆਨਸਰ ਦੇਣਾ ਹੈ, ਠੀਕ ਹੈ। ਸਾਰੇ ਦੇ ਸਾਰੇ ਪੀਡੀਏ ਪਤਾ ਹੋਣਾ ਚਾਹੀਦਾ ਹੈ ਕਿ ਮੈਟ ਦੇ ਉੱਪਰ ਹੋਏਗਾ ਜਾਂ ਸਟੇਜ ਦੇ ਉੱਪਰ ਹੋਏਗਾ, ਬੀਮ ਦੇ ਉੱਪਰ ਹੋਏਗਾ, ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹੈ। इमरान जी, थोड़ा बहुत कोई आंसर का आइडिया मिल सकता है? कोई भी टीचर मेनू आंसर दे सकता है? थोड़ा बहुत कोई आइडिया? नहीं जी, बिल्कुल बीम गलत है, मैं सिर्फ ये चेक करना चाहुंदा। अमनदीप कौर जी बिल्कुल ठीक ने, तो इहदा सही आंसर आऊगा मैट। देखो जिहड़ा हमेशा यानी एक्चुअली फ्लोर एक्सरसाइज हुंदी है ना, मैट हुंदा इस तरीके दा, ठीक है, 12x12 दा हुंदा है। तो याद रखना है कि इस मैट के उपर ही फ्लोर एक्सरसाइज इवेंट हुंदा है, हेल्ड हुंदा है मैट के उपर हुंदा है, ठीक है, और जिहड़ा मैट हुंदा उहदा साइज यही हुंदा है 12x12, याद रखना जी। अगला क्वेश्चन है, फिजिकल एजुकेशन फॉर द बॉयज इन यूरोप इंक्लूडेड जिमनास्टिक बाय द, ओके, शाबाश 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 शाबाश। नहीं जी, नहीं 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 जी, गुरजीत जी देखते हैं कि शक्तियां किनियां काम करती हैं। चलो तो देखो भाई, ये 18वीं सदी सी, 19वीं सदी सी, या फिर आप कह सकते हैं कि साडा इहदे च आंसर कुछ होर बनेगा। 19वीं सेंचुरी, बिल्कुल राइट आंसर है जी, 19वीं सेंचुरी। यानी फिजिकल एजुकेशन है ना बच्चों वास्ते इन यूरोप दे विच जदों शामिल होया सीगा, तो यह 19वीं सेंचुरी च
ਹੋਇਆ ਸੀਗਾ ਯਾਨੀ 1896 ਦੇ ਵਿੱਚ ਬੇਸਿਕਲੀ ਓਲੰਪਿਕ ਦੇ ਵਿੱਚ ਹੋਂਦ ਚ ਲੈ ਲਿਆ ਸੀ ਨਾ, ਉਸ ਤੋਂ ਬਾਅਦ ਇਹਨੂੰ ਕੰਪਲਸਰੀ ਕੀਤਾ ਗਿਆ ਸੀਗਾ। 19ਵੀਂ ਸੈਂਚਰੀ ਆਏਗਾ ਸਰ, ਯਾਦ ਰੱਖਣਾ। ਜਿਮਨਾਸਟਿਕ ਹੈਜ਼ ਟੂ ਫੋਰਮ, ਜਿਮਨਾਸਟਿਕ ਦੀਆਂ ਦੋ ਫੋਰਮ ਨੇ। ਪਹਿਲਾ ਕਹਿੰਦਾ ਸਾਡੇ ਕੋਲੇ ਠੀਕ ਹੈ ਕਲਾਤਮਕ ਜਿਮਨਾਸਟਿਕ ਕਨਸਿਸਟ ਆਫ, ਠੀਕ ਹੈ ਕਲਾਤਮਕ ਜਿਹੜੀ ਜਿਮਨਾਸਟ ਹੈਗੀ ਹੈ ਘਟਨਾਵਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਨਿਰਪਾਰਤ ਸੈੱਟ ਸ਼ਾਮਿਲ ਹੁੰਦੇ ਹਨ। ਠੀਕ ਹੈ ਇਹਦੇ ਚ ਪ੍ਰਿਸਕ੍ਰਾਈਬਡ ਸੈੱਟ ਆਫ ਇਵੈਂਟ ਨੇਮ ਦਾ ਸੈਕਿੰਡ ਫੋਰਮ ਵਿੱਚ ਜਿਮਨਾਸਟ ਯੂਜ਼ ਦਾ ਡਿਫਰੈਂਟ ਫੋਰਮ ਆਫ ਹੈਂਡ ਪਰਫੋਰਮ ਦਾ ਆਪਾਂ ਨੂੰ ਕਹਿ ਸਕਦੇ ਹਾਂ ਕਿ ਉਹਦੀ ਆਪਾਂ ਜਿਸ ਨੂੰ ਆਪਾਂ ਕੋਰੀਓਗ੍ਰਾਫੀ ਬੋਲਦੇ ਹਾਂ ਨਾ, ਕੋਰੀਓਗ੍ਰਾਫਿਡ ਮੂਵਮੈਂਟ ਹੁੰਦੇ ਨੇ। ਠੀਕ ਹੈ ਦੂਜੇ ਰੂਪ ਦਾ ਨਾਂ ਦੱਸੋ ਜਿਸ ਵਿੱਚ ਜਿਮਨਾਸਟ ਅਲਟੀਮੇਟਲੀ ਕੋਰੀਓਗ੍ਰਾਫਡ ਜੋ ਹਰਕਤਾਂ ਕਰਨ ਲਈ ਹੱਥਾਂ ਦੇ ਵੱਖ ਵੱਖ ਜੋ ਕਿ ਰੂਪਾਂ ਦੇ ਵਿੱਚੋਂ ਵਰਤੋਂ ਕਰਦਾ ਹੈ, ਕੀ ਉਹ ਜਿਮਨਾਸਟ ਦੇ ਵਿੱਚ ਕਰਦਾ ਹੈ, ਡਾਂਸਿੰਗ ਦੇ ਵਿੱਚ ਕਰਦਾ ਹੈ, ਫ੍ਰੀ ਜਿਮਨਾਸਟਿਕ ਕਰਦਾ ਹੈ ਜਾਂ ਫਾਈਨ ਜਿਮਨਾਸਟ ਕਰਦਾ ਹੈ? ਕਮੈਂਟ ਕਰਕੇ ਆਂਸਰ ਦੇਣਾ ਮੈਨੂੰ। ਦੇਖੋ ਜੀ ਆਪਾਂ ਕੀ ਫ੍ਰੀ ਜਿਮਨਾਸਟ ਸਟੱਡੀ ਕੀਤਾ ਹੈ? ਬਿਲਕੁਲ ਨਹੀਂ। ਕਿ ਫਾਈਨ ਜਿਮਨਾਸਟ ਕੀਤਾ ਹੈ? ਬਿਲਕੁਲ ਵੀ ਨਹੀਂ। ਇਹ ਤਾਂ ਕਨਸੈਪਟ ਖਤਮ ਹੋ ਗਿਆ। ਫਿਰ ਉਸ ਤੋਂ ਬਾਅਦ ਮੈਨੂੰ ਤੁਸੀਂ ਇਹ ਦੱਸੋ ਕਿ ਕੀ ਆਪਾਂ ਡਾਂਸਿੰਗ ਡਾਂਸਿੰਗ ਜਿਮਨਾਸਟ ਹੈ? ਬਿਲਕੁਲ ਵੀ ਨਹੀਂ ਹੈ। ਤਾਂ ਸਾਡੇ ਕੋਲੇ ਆਪਸ਼ਨ ਕੀ ਹੋ ਗਿਆ? ਆਪਸ਼ਨ ਨੰਬਰ ਏ। ਦੇਖੋ ਇਹ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਵੀ ਐਲਮੀਨੇਟ ਕਰਕੇ ਵੀ ਆਪਾਂ ਪ੍ਰਸ਼ਨ ਚੁੱਕ ਸਕਦੇ ਹਾਂ, ਇਸੇ ਤਰੀਕੇ ਨਾਲ ਤੁਹਾਡੇ ਟੈਸਟ ਹੋਣਗੇ। ਵੈਨ ਵਾਜ ਦਾ ਯੂਨਾਈਟਿਡ ਸਟੇਟ ਸਪੋਰਟਸ ਐਕਰੋਬੀਟਸ ਫੈਡਰੇਸ਼ਨ ਜਿਸ ਨੂੰ ਆਪਾਂ USSAF ਬੋਲਦੇ ਹਾਂ ਫਾਊਂਡਰ ਕਦੋਂ ਬਣੀ ਸੀ? ਠੀਕ ਹੈ ਜੀ ਕੀ ਇਹ 1975 ਬਣੀ ਹੈ, 1976 ਹੈ, 1977 ਹੈ, 1978 ਹੈ? ਕੀ ਆਨਸਰ ਆਏਗਾ ਦਾ? ਵੈਨ ਵਾਜ ਦਾ ਯੂਨਾਈਟਿਡ ਸਟੇਟ ਸਪੋਰਟਸ ਐਕਰੋਬੀਟਸ ਫੈਡਰੇਸ਼ਨ ਫਾਊਂਡਰ? ਤਾਂ ਯਾਦ ਰੱਖ ਲਿਓ, ਤੁਹਾਨੂੰ ਨਹੀਂ ਪਤਾ ਲੱਗੇਗਾ, 1976 ਸੌਰੀ 1975 ਮਾਫ ਕਰਨਾ, 1975 ਦੇ ਵਿੱਚ ਠੀਕ ਹੈ USSAF ਬਣਿਆ ਸੀਗਾ। ਠੀਕ ਹੈ ਜੀ ਇਹ ਯਾਦ ਰੱਖਣਾ। ਠੀਕ ਹੈ ਔਰ ਅਗਰ ਮੈਂ ਗੱਲ ਕਰਾਂ ਕਿ ਜਿਹੜਾ ਜਿਮਨਾਸਟ ਹੈ ਨਾ ਵਰਲਡ ਦਾ ਸਭ ਤੋਂ ਓਲਡ, ਠੀਕ ਹੈ ਓਲਡੇਸਟ ਇਹ ਗੇਮ ਹੈਗਾ, ਇਹ ਵੀ ਤੁਸੀਂ ਯਾਦ ਰੱਖਣਾ। ਠੀਕ ਹੈ ਜੀ ਠੀਕ ਹੈ ਤਕਰੀਬਨ 2500 ਸਾਲ ਪੁਰਾਣਾ ਹੈਗਾ, ਪੇਪਰ ਓਰੀਐਂਟਡ ਯਾਦ ਰੱਖਣਾ। 1976 ਨਹੀਂ ਆਏਗਾ। ਅਗਰ ਗੱਲ ਆ ਜਾਏ ਕਿ 1992 ਦੇ ਵਿੱਚ, 1992 ਦੇ ਵਿੱਚ ਜਦੋਂ ਕੀ ਕਿੱਥੇ ਹੋਇਆ ਸੀ ਯੂਐਸ ਦਾ ਪਲੇਅਰ ਦਾ ਨਾਮ ਤੁਸੀਂ ਦੱਸਣਾ ਕੀ ਆਏਗਾ? ਉਹਦਾ ਨਾਮ ਆਏਗਾ ਸ਼ੈਨਨ। ਠੀਕ ਹੈ ਸ਼ੈਨਨ ਮਿਲਰ ਸੀਗਾ ਜਿਹਨੇ 2 ਸਿਲਵਰ ਸੀਗੇ ਤੇ 3 ਉਹਨੇ ਬ੍ਰੋਂਜ਼ ਜਿੱਤੇ ਸੀ, ਟੋਟਲ ਉਹਨੇ 5 ਮੈਡਲ ਜਿੱਤੇ ਸੀਗੇ। ਠੀਕ ਹੈ ਇਹ ਚੀਜ਼ ਆਪਾਂ ਨੂੰ ਯਾਦ ਰੱਖਣੀ ਪਏਗੀ। ਓਕੇ ਬਹੁਤ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਓਰੀਐਂਟਡ ਮੋਸਟ ਮੋਸਟ ਇੰਪੋਰਟੈਂਟ ਹੈ ਇਹ ਕੁਐਸਚਨ। ਵਟ ਇਜ਼ ਦਾ ਗਵਰਨਿੰਗ ਬਾਡੀ ਆਫ ਐਕਰੋਬੈਟ ਐਜ਼ ਏ ਸਪੋਰਟ? ਗਵਰਨਿੰਗ ਬਾਡੀ ਕੀ ਹੈ ਐਕਰੋਬੈਟਿਸ? ਆਪਾਂ ਕਹਿ ਸਕਦੇ ਐਕਰੋਬੈਟਿਸ ਬੈਕਟਿਸ ਇੱਕ ਖੇਡ ਵਜੋਂ ਆਪਾਂ ਕੀ ਕਹਿ ਸਕਦੇ ਹਾਂ ਕਿ ਫੈਡਰੇਸ਼ਨ ਆਫ ਐਕਰੋਬਿਟਸ ਹੈ ਜਾਂ ਇੰਟਰਨੈਸ਼ਨਲ ਫੈਡਰੇਸ਼ਨ ਆਫ ਜਿਮਨਾਸਟਿਕ ਹੈ ਜਾਂ ਫਿਰ ਇੰਟਰਨੈਸ਼ਨਲ ਐਸੋਸੀਏਸ਼ਨ ਆਫ ਐਕਰੋਬਿਟਸ ਹੈ ਜਾਂ ਫਿਰ ਫੈਡਰੇਸ਼ਨ ਆਫ ਮਾਰਸ਼ਲ ਸਪੋਰਟਸ ਹੈ? ਯਾਨੀ ਅਗਰ ਮੈਂ ਇਹਦਾ ਮਤਲਬ ਪਤਾ ਕੀ ਹੈ ਸਰ, ਸਾਰੇ ਇਮਰਾਨ ਜੀ ਬਾਕੀ ਸਾਰੇ ਅਮਨ ਯਾਦ ਰੱਖਣਾ, ਇਹਦਾ ਮਤਲਬ ਕੀ ਹੈ ਕਿ ਜਿਹੜੀ ਦੇਖੋ ਓਲੰਪਿਕ ਦਾ ਤਾਂ ਆਪਾਂ ਬੋਲ ਦਾਂਗੇ ਓਲੰਪਿਕ ਹੈ, ਕ੍ਰਿਕਟ ਦਾ ਆਪਾਂ ਬੋਲ ਦਾਂਗੇ ICC ਹੈ, ਲੇਕਿਨ ਜਿਹੜਾ ਜਿਮਨਾਸਟ ਦਾ ਹੈਗਾ ਉਸ ਐਸੋਸੀਏਸ਼ਨ ਦਾ ਨਾਮ ਕੀ ਹੈ? ਐਸੋਸੀਏਸ਼ਨ ਦਾ ਨਾਮ ਤੁਸੀਂ ਯਾਦ ਰੱਖਣਾ, ਕਦੇ ਵੀ ਭੁੱਲਣਾ ਨਹੀਂ ਹੈ। ਠੀਕ ਹੈ ਇੰਟਰਨੈਸ਼ਨਲ ਫੈਡਰੇਸ਼ਨ ਆਫ ਜਿਮਨਾਸਟ ਜਿਹਨੂੰ ਆਪਾਂ IFG ਦੇ ਨਾਮ ਤੋਂ ਜਾਣਦੇ ਹਾਂ, IFG ਦੇ ਨਾਮ ਤੋਂ ਆਪਾਂ ਜਾਣਦੇ ਹਾਂ, ਇਹ ਹੈ ਜੀ ਆਪਸ਼ਨ ਨੰਬਰ ਬੀ। ਸਰ ਯਾਦ ਰੱਖੋ ਭੁੱਲਣਾ ਨਹੀਂ ਹੈ। ਅਗਲਾ ਕੁਐਸਚਨ ਆ ਜਾਓ ਜੀ ਤੁਹਾਡੀ ਸਕਰੀਨ ਤੇ ਹੈ, ਵਟ ਆਰ ਦਾ ਰੂਲ ਗਾਈਡਿੰਗ ਐਕਰੋਬੈਟਸ ਐਜ ਏ ਸਪੋਰਟਸ ਸਕੂਲ? ਐਕਰੋਬੈਟਸ ਨੂੰ ਇੱਕ ਖੇਡ ਦੇ ਤੌਰ ਤੇ ਠੀਕ ਹੈ ਮਾਰਗ ਦਰਸ਼ਨ ਕਰਨ ਵਾਲੇ ਨਿਯਮ ਜਿਹੜੇ ਹੁੰਦੇ ਨੇ, ਨਿਯਮ ਹੁੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਆ? ਫੇਅਰ ਪਲੇ ਬੁੱਕ ਕਹਿੰਦੇ ਆ, ਬੁੱਕ ਆਫ ਕੰਡਕਟ ਕਹਿੰਦੇ ਆ, ਬੁੱਕ ਆਫ ਪੁਆਇੰਟ ਕਹਿੰਦੇ ਆ, ਜਾਂ ਐਕਰੋ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਸਾਡੇ ਕੋਲ ਐਕਰੋਬੈਟਿਕਸ ਹੈਗਾ ਵਾ ਇਹ ਕੰਸਟੀਟਿਊਸ਼ਨ ਕਹਿੰਦੇ ਆ ਆਪਾਂ, ਕਿ ਇਹਨੂੰ ਆਪਾਂ ਸੰਵਿਧਾਨ ਕਹਿੰਦੇ ਆ
ਜਾਂ ਪੁਆਇੰਟ ਕਹਿੰਦੇ ਆ, ਕੰਡਕਟ ਕਹਿੰਦੇ ਆ, ਬੁੱਕ ਕਹਿੰਦੇ ਆ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। ਤਾਂ ਦੇਖੋ ਭੁੱਲਣਾ ਨਹੀਂ ਹੈ, ਤੁਸੀਂ ਸਭ ਤੋਂ ਪਹਿਲਾਂ ਇੱਕ ਚੀਜ਼ ਸਮਝਣੀ ਹੈ ਕਿ ਜਿਮਨਾਸਟ ਦੇ ਵਿੱਚ ਜਿਹੜੀ ਜਿਮਨਾਸਟ ਹੁੰਦੀ ਹੈ, ਜਿਮਨਾਸਟ ਦੇ ਵਿੱਚ ਆਪਾਂ ਕਰਦੇ ਕੀ ਹੈ, ਜਿਮਨਾਸਟ ਦੇ ਵਿੱਚ ਮਿਲਦੇ ਆ ਪੁਆਇੰਟ ਪਲੇਅਰ ਨੂੰ। ਇਹ ਨਹੀਂ ਹੈ ਕਿ ਚੌਕਾ ਛੱਕਾ ਮਾਰਤਾ, ਰਾਈਟ ਹੈ, ਸੰਬਡੀ ਇਜ਼ ਗੈਟਿੰਗ ਦਾ ਪੁਆਇੰਟ, ਵਿਨਰ ਲੂਜ਼ਰ ਤੇ ਵਿਨਰ ਕਿਵੇਂ ਹੁੰਦਾ ਹੈ, ਇਹਦੇ ਵਿੱਚ ਮਿਲਦੇ ਆ ਪੁਆਇੰਟ, ਰਾਈਟ ਹੈ, ਪੁਆਇੰਟ ਉਹਨੂੰ ਮਿਲਦੇ ਆ ਕਿ ਉਹ ਕਿੰਨਾ ਫਲਿੱਪ ਕਰ ਸਕਦਾ ਹੈ, ਠੀਕ ਹੈ, ਰਾਈਟ ਹੈ, ਮੈਕਸਿਮਮ ਇਹਨਾਂ ਚੀਜ਼ਾਂ ਤੇ ਡਿਪੈਂਡ ਕਰਦਾ ਹੈ, ਕਿੰਨਾ ਜ਼ਿਆਦਾ ਉਹ ਆਪਣੇ ਆਪ ਨੂੰ ਬੈਲੈਂਸ ਕਰ ਸਕਦਾ ਹੈ, ਕਿੰਨਾ ਜ਼ਿਆਦਾ ਆਪਣੇ ਆਪ ਨੂੰ ਉਹ ਜੰਪ ਕਰਵਾ ਸਕਦਾ ਹੈ, ਰਾਈਟ ਹੈ ਜੀ। ਤਾਂ ਦਿਸ ਇਜ਼ ਦ ਥਿੰਗ। ਤਾਂ ਬੇਸਿਕਲੀ ਅਗਰ ਪੁਆਇੰਟ ਮਿਲਦੇ ਆ ਤਾਂ ਬੁੱਕ ਪੁਆਇੰਟ ਹੀ ਇਹਦਾ ਨਾਮ ਹੋਏਗਾ। ਇਹ ਚੀਜ਼ ਤੁਸੀਂ ਹਮੇਸ਼ਾ ਯਾਦ ਰੱਖਣਾ ਕਿ ਜਿਮਨਾਸਟ ਵਿੱਚ ਪੁਆਇੰਟ ਮਿਲਦੇ ਨੇ, ਤਾਂ ਬੁੱਕ ਆਫ ਪੁਆਇੰਟ ਤੁਸੀਂ ਪੇਪਰ ਵਿੱਚ ਨਹੀਂ ਭੁੱਲੋਗੇ। ਅਗਲੇ ਕੁਐਸਚਨ ਤੇ ਆ ਜਾਓ, ਸਾਡੀ ਸਕਰੀਨ ਤੇ ਅਗਲਾ ਕੁਐਸਚਨ ਹੈ ਜੀ। ਵਿਚ ਐਕਰੋਬੈਟਿਕ ਰੂਟੀਨ ਰਿਕੁਆਇਰਡ ਦੈਟ ਸਰਟਨ ਪੋਜੀਸ਼ਨਸ ਮਸਟ ਹੈਲਡ ਸਟੈਟਿਕ ਫੋਰ ਏ ਸਪੈਸੀਫਿਕ ਡਿਊਰੇਸ਼ਨ। ਕਿਹੜੀ ਐਕਰੋਬੈਟ ਹੈਗੀ ਹੈ ਜਿਹੜੀ ਰੂਟੀਨ ਦੀ ਲੋੜ ਹੈ ਕਿ ਕੁਝ ਕੁਝ ਖੋ ਕੁਝ ਓਕੇ ਕੁਝ ਖੋਜ ਇੱਕ ਖਾਸ ਮਿਆਦ ਲਈ ਸਥਿਰ ਹੋਣੇ ਚਾਹੀਦੇ ਹਨ, ਕਿ ਬੈਲੈਂਸ, ਸੰਤੁਲਨ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹਦੀ ਪੋਜ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਗਤੀਸ਼ੀਲ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਉਤਲੇ। ਕਮੈਂਟ ਕਰਕੇ ਆਂਸਰ ਦੋ ਸਰ, ਕੀ ਬਣਦਾ ਹੈ? ਬੈਲੈਂਸ। ਵੈਰੀ ਗੁੱਡ, ਕਿਆ ਬਾਤ ਹੈ ਜੀ, ਵੈਰੀ ਨਾਈਸ, ਬੈਲੈਂਸ ਬਿਲਕੁਲ ਪਰਫੈਕਟ ਆਂਸਰ ਹੈ, ਸੰਤੁਲਨ। ਯਾਨੀ ਕਿਹੜੀ ਉਹ ਐਕਰੋਬੈਟ ਰੂਟੀਨ ਹੁੰਦੀ ਹੈ ਜਿਹਦੀ ਜ਼ਰੂਰਤ ਪੈਂਦੀ ਹੈ ਸਰਟਨ ਪੋਜੀਸ਼ਨਸ, ਯਾਨੀ ਸਰਟਨ ਪੋਜ ਦੇ ਉੱਪਰ ਪੋਜ ਕਰਦਾ। ਮੰਨ ਲਓ ਕਿ ਬੰਦੇ ਨੂੰ ਇੱਕ ਐਕਰੋਬੈਟ ਦੇ ਅੰਦਰ ਆਪਣੇ ਆਪ ਨੂੰ ਪੋਜ ਕਿਵੇਂ ਕਰੇਗਾ ਜੇਕਰ ਉਹਦਾ ਬੈਲੈਂਸ ਬੈਟਰ ਹੈ, ਤਾਂ ਆਂਸਰ ਆਏਗਾ ਆਪਸ਼ਨ ਨੰਬਰ ਏ। ਅਗਲਾ ਕੁਐਸਚਨ ਆ ਜਾਓ ਜੀ। ਕਿਹੜੀ ਯਾਦ ਰੱਖਣਾ, ਰਾਜਸਥਾਨ ਪੀਟੀਆਈ, ਜੋ ਕਿ ਰਾਜਸਥਾਨ ਪੀਟੀਆਈ ਦੇ ਪੇਪਰ ਦਾ ਕੁਐਸਚਨ ਹੈ ਜੀ ਇਹ, ਠੀਕ ਹੈ। ਕਹਿੰਦਾ ਕਿਹੜੀ ਕੰਟਰੀ ਹੈਗੀ ਹੈ ਕਿ ਪਹਿਲੀ ਵਾਰ ਉਸਨੇ ਐਕਰੋ ਜਿਹੜੇ ਬੈਟਿੰਗਸ ਹੈਗਾ ਨਾ ਉਸਨੂੰ ਕੰਪੀਟੀਸ਼ਨ ਦੇ ਵਜੋਂ, ਯਾਨੀ ਸਪੋਰਟਸ ਦੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਹੋਂਦ ਵਿੱਚ ਲੈ ਕੇ ਆਏ ਸੀ? ਯੂਨਾਈਟਿਡ ਕਿੰਗਡਮ, ਚਾਈਨਾ, ਸੋਵੀਅਤ ਯੂਨੀਅਨ ਹੈ, ਜਾਂ ਨੀਦਰਲੈਂਡ ਹੈ? ਵਿਚ ਕੰਟਰੀ ਵਾਜ ਦਾ ਫਸਟ ਟੂ ਯੂਜ ਐਕਰੋਬੈਟਿਕ ਐਜ ਏ ਕੰਪੀਟੀਟਿਵ ਸਪੋਰਟਸ? ਸਰ ਯਾਦ ਰੱਖਣਾ ਜੀ, ਸੋਵੀਅਤ ਸੰਘ, ਠੀਕ ਹੈ ਜੀ। ਪਹਿਲਾ ਕੰਪੀਟੀਸ਼ਨ ਰੂਲ ਸੀਗਾ ਨਾ ਐਕਰੋਬੈਟ ਦਾ, ਇਹ ਫੋਰਮ ਕੀਤਾ ਗਿਆ ਸੀ ਸੋਵੀਅਤ ਸੰਘ ਦੁਆਰਾ, ਸੋਵੀਅਤ ਯੂਨੀਅਨ ਬੋਲਦੇ ਆ, ਠੀਕ ਹੈ। ਬਹੁਤ ਸਾਰੇ ਲੋਕ ਇੱਥੇ ਆਏ ਸੀਗੇ, ਔਰ ਇਹ ਗੱਲ ਆਪਾਂ ਗੱਲ ਕਰਦੇ ਹਾਂ ਸੋਵੀਅਤ ਨੈਸ਼ਨਲ ਚੈਂਪੀਅਨਸ਼ਿਪ ਹੋਈ ਸੀਗੀ, ਇਹ ਹੋਈ ਸੀ 1939 ਦੇ ਵਿੱਚ, ਠੀਕ ਹੈ, ਸਮਝ ਆ ਗਿਆ ਜੀ, 1930। ਹਾਲਾਂਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਸੋਵੀਅਤ ਸੰਘ ਨੇ ਪੂਰਨ ਤੌਰ ਤੇ ਡੋਮੈਸਟਿਕ ਗੇਮਾਂ ਦੀ ਜਿਹੜੀ ਪਲੇਇੰਗ ਹੈਗੀ ਹੈ 1930 ਦੇ ਵਿੱਚ ਕਰਨੀ ਸ਼ੁਰੂ ਕਰਤੀ ਸੀਗੀ, ਪਰ 1939 ਇੱਕ ਨੈਸ਼ਨਲ ਚੈਂਪੀਅਨ ਹੋਇਆ ਸੀ ਉਸ ਦੇ ਵਿੱਚ, ਇਹਨੂੰ ਹੋਂਦ ਵਿੱਚ ਲੈ ਲਿਆ ਸੀਗਾ। ਵਰਲਡ ਦਾ ਚੈਂਪੀਅਨਸ਼ਿਪ ਸੀਗਾ ਜਿਹੜਾ ਪੂਰੀ ਦੁਨੀਆ ਦਾ, ਉਹ ਸਨ 1974 ਵਿੱਚ ਖੇਡਿਆ ਗਿਆ ਸੀਗਾ, ਇਹ ਵੀ ਸਾਨੂੰ ਯਾਦ ਰੱਖਣਾ ਪਏਗਾ ਜੇਕਰ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ। ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ, ਜਰਾ ਪੜ੍ਹੋ ਤੇ ਸਰ ਮਾਸਟਰ ਜੀ ਆਂਸਰ ਦਿਓ। ਕਹਿੰਦਾ ਕਿ ਵਿਚ ਆਫ ਦਾ ਕੰਪੋਨੈਂਟ, ਠੀਕ ਹੈ, ਐਵਲੂਟਸ ਦਾ ਐਕਰੋਬੈਟਸ ਪਰਫਾਰਮਸ ਇਨ ਦਾ ਟਰਮ ਆਫ ਕੋਰੀਓਗ੍ਰਾਫੀ, ਠੀਕ ਹੈ, ਡਾਇਵਰਸਿਟੀ, ਐਬਿਲਿਟੀ ਟੂ ਪਰਫਾਰਮ ਦਾ ਮਿਊਜ਼ਿਕ। ਇਹ ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਮਿਊਜ਼ਿਕ ਦੇ ਉੱਪਰ, ਠੀਕ ਹੈ। ਔਰ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਕੋਈ ਡਾਂਸਿੰਗ ਵਾਲਾ ਕੋਈ ਨਹੀਂ ਹੈ, ਟੈਕਨੀਕਲ ਕੁਝ ਨਹੀਂ, ਐਗਜੀਕਿਊਸ਼ਨ ਕੁਝ ਨਹੀਂ ਹੈ, ਠੀਕ ਹੈ, ਕਲਾਤਮਕ ਹੈ ਨਾ, ਜਿਹੜਾ ਕਲਾਤਮਕ ਬੇਸਿਕਲੀ ਇੱਕ ਇਹ ਆਪਾਂ ਆਲਰੇਡੀ ਪੜ੍ਹਿਆ ਸੀਗਾ ਕਿ ਮਿਊਜ਼ਿਕ ਮਿਊਜ਼ਿਕ ਰਨ ਹੁੰਦਾ ਹੈ, ਠੀਕ ਹੈ, ਫਿਕਸ ਟਾਈਮ ਦੇ ਵਿੱਚ ਇਸਨੂੰ ਦਿੱਤਾ ਜਾਂਦਾ ਹੈ, ਠੀਕ ਹੈ। ਆਪਸ਼ਨ ਨੰਬਰ ਕੀ ਆ ਜਾਏਗਾ ਸਾਡੇ ਕੋਲੇ? ਬੀ ਆ ਜਾਏਗਾ। ਅਗਲਾ ਕੁਐਸਚਨ ਆ ਜਾਓ ਜੀ, ਨੈਕਸਟ ਕੁਐਸਚਨ ਨੰਬਰ ਹੈ, ਇਨ ਵਿਚ ਈਅਰ ਵਾਜ ਦਾ ਐਕਰੋਬੈਟਿਕ ਫਸਟ ਯੂਜ ਐਜ ਏ ਸਪੈਸੀਫਿਕ ਸਪੋਰਟ, ਸਪੈਸੀਫਿਕ ਗੇਮ ਦੇ ਵਜੋਂ?
ਸਾਰੇ ਕੁਐਸਚਨ ਸਭ ਨੂੰ ਆਉਣਾ ਚਾਹੀਦਾ ਹੈ, ਕੋਈ ਵੀ ਐਸਾ ਨਹੀਂ ਹੋਣਾ ਚਾਹੀਦਾ ਜਿਹਨੂੰ ਆਉਣਾ। 1950 ਬਾਰੇ ਆਪਾਂ ਪੜ੍ਹਿਆ ਬਿਲਕੁਲ ਨਹੀਂ, 1920 ਇਹ ਵੀ ਨਹੀਂ, 1930 ਦੀ ਗੱਲ ਕੀਤੀ ਸੀ ਆਪਾਂ, ਠੀਕ ਹੈ ਨਾ। 1930 ਬਿਲਕੁਲ ਰਾਈਟ ਆਨਸਰ ਹੋਏਗਾ। ਇਹ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਸ ਸਾਲ ਦੇ ਵਿੱਚ ਜਿਹੜੇ ਐਕਰੋਬੈਟ ਸੀਗੇ ਨਾ, ਯਾਨੀ ਜਿਮਨਾਸਟ ਸੀਗੇ, ਖਾਸ ਤੌਰ ਤੇ ਖੇਡਾਂ ਦੀ ਵਰਤੋਂ ਦੇ ਵਿੱਚ ਹੋਂਦ ਵਿੱਚ ਆਇਆ ਸੀ, ਤੇ 1930 ਦੇ ਵਿੱਚ ਹੈ, ਠੀਕ ਹੈ ਜੀ। ਇਹ ਚੀਜ਼ ਯਾਦ ਰੱਖਣੀ ਹੈ। ਅਗਲਾ ਕੁਐਸਚਨ ਕਰਦੇ ਹਾਂ, ਤੇ ਐਕਰੋਬੈਟ ਪਰਫਾਰਮੈਂਸ ਦਾ ਏਅਰ ਵਿੱਚ ਟਾਈਪ ਆਫ। ਅੱਛਾ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਸਰ, ਇੱਥੇ ਯਾਦ ਰੱਖ ਲੈਣਾ। ਅਗਰ ਸਾਨੂੰ ਪੁੱਛਿਆ ਜਾਵੇ 1974 ਦੇ ਵਿੱਚ ਕੀ ਸੀਗਾ, 1974 ਦੇ ਵਿੱਚ ਜਿਹੜੇ ਜਿਮਨਾਸਟ ਸੀਗੇ ਨਾ, ਵਰਲਡ ਚੈਂਪੀਅਨਸ਼ਿਪ ਹੋਈ ਸੀ ਇਹਨਾਂ ਦੀ, ਠੀਕ ਹੈ। ਵਰਲਡ ਚੈਂਪੀਅਨਸ਼ਿਪ ਹੋਈ ਸੀ ਪਹਿਲੀ 1974 ਵਿੱਚ ਹੋਈ ਸੀਗੀ, ਠੀਕ ਹੈ ਜੀ, ਇਹ ਯਾਦ ਰੱਖਣਾ ਫਿਰ ਤੋਂ। ਅਗਲਾ ਕੁਐਸਚਨ ਸਾਡੀ ਸਕਰੀਨ ਤੇ ਹੈਗਾ ਸਰ, ਬਹੁਤ ਇੰਪੋਰਟੈਂਟ ਔਰ ਬੜਾ ਸੌਖਾ ਜਿਹਾ ਕੁਐਸਚਨ ਹੈਗਾ ਕਿ ਵਿਚ ਟਾਈਪ ਆਫ ਐਕਰੋਬੈਟ ਪਰਫਾਰਮਸ ਇਨ ਦਾ ਏਅਰ, ਹਵਾ ਦੇ ਵਿੱਚ ਕਿਸ ਪ੍ਰਕਾਰ ਦੇ ਕਲਾਕ੍ਰਿਤੀਆਂ ਕਰਦੇ ਨੇ। ਮਾਈ ਗੋਡ, ਬਹੁਤ ਬਹੁਤ ਹੀ ਵਧੀਆ ਕੁਐਸਚਨ ਹੈ। ਜੁਗਲਰ ਬਿਲਕੁਲ ਗਲਤ ਆਂਸਰ ਹੈ ਸਰ, ਜੁਗਲਰ ਤਾਂ ਹੋਏਗਾ ਨਹੀਂ, ਠੀਕ ਹੈ। ਪਾਰਕੌਰ ਵੀ ਬਿਲਕੁਲ ਗਲਤ ਆਂਸਰ ਹੈ, ਠੀਕ ਹੈ। ਔਰ ਜੇ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਕੋਲ ਕੀ ਆ ਗਿਆ, ਹਾਂਜੀ ਇਹ ਵੀ ਬਿਲਕੁਲ ਬਿਲਕੁਲ ਗਲਤ ਆਂਸਰ, ਆਪਸ਼ਨ ਨੰਬਰ ਆਏਗਾ ਬੀ, ਠੀਕ ਹੈ। ਹਾਂਜੀ ਆਪਸ਼ਨ ਨੰਬਰ ਇਹ ਆਏਗਾ, ਐਰੀ ਲਿਸਟ ਆਉਂਦਾ ਹੈ, ਠੀਕ ਹੈ। ਐਰੀ ਲਿਸਟ ਆਪਸ਼ਨ ਨੰਬਰ ਬੀ ਆਉਂਦਾ। ਇਹ ਬੇਸਿਕਲੀ ਹਵਾ ਦੇ ਵਿੱਚ ਕਲਾਕ੍ਰਿਤੀਆਂ ਪਰਫਾਰਮ ਹੁੰਦੀ ਹੈ, ਹਵਾ ਦੇ ਵਿੱਚ ਹੁੰਦੀ ਹੈ, ਤੇ ਤੁਸੀਂ ਸਾਰਿਆਂ ਨੇ ਯਾਦ ਰੱਖਣਾ ਹੈ, ਠੀਕ ਹੈ। ਐਗਜ਼ਾਮ ਓਰੀਐਂਟਡ ਕੁਐਸਚਨ ਸੀਗੇ, ਤਾਂ ਇਹ ਸਾਡੇ ਕੁਐਸਚਨ ਜਿਹੜੇ ਸੀਰੀਜ਼ ਬਾਈ ਸੀਰੀਜ਼ ਤੁਹਾਨੂੰ ਮਿਲਦੇ ਜਾਣਗੇ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਸਰ, ਐਕਰੋਬੈਟ ਜਿਮਨਾਸਟ ਵਰਲਡ ਚੈਂਪੀਅਨਸ਼ਿਪ ਕਦੋਂ ਹੋਇਆ ਸੀਗਾ? ਵਿਚ ਈਅਰ ਵਾਸ ਦਾ ਫਸਟ ਐਕਰੋਬੈਟ ਜਿਮਨਾਸਟ ਵਰਲਡ ਚੈਂਪੀਅਨਸ਼ਿਪ ਹੈਲਡ? ਪਹਿਲੀ ਐਕਰੋਬੈਟ ਜਿਮਨਾਸਟ ਵਿਸ਼ਵ ਚੈਂਪੀਅਨਸ਼ਿਪ ਕਿਸ ਸਾਲ ਵਿੱਚ ਆਯੋਜਿਤ ਕੀਤੀ ਗਈ ਸੀ? ਸਨ 1974 ਵਿੱਚ, ਠੀਕ ਹੈ। ਜੇ ਗੱਲ ਕਰਦੇ ਹਾਂ 1939 ਦੇ ਵਿੱਚ ਹੈ, ਸੋਵੀਅਤ ਯੂਨੀਅਨ ਨੇ ਕੀਤਾ ਸੀਗਾ, ਠੀਕ ਹੈ। ਗੱਲ ਕਰਦੇ ਹਾਂ 1974 ਦੇ ਵਿੱਚ ਇਹਨਾਂ ਦੇ ਕੰਟਰੀਬਿਊਸ਼ਨ ਨਾਲੇ ਫਸਟ ਹੋਈ ਸੀਗੀ, ਐਗਜ਼ਾਮ ਓਰੀਐਂਟਡ ਯਾਦ ਰੱਖਿਓ। 1992 ਦੇ ਵਿੱਚ ਉਹ ਯੂਐਸ ਦਾ ਪਲੇਅਰ ਸੀਗਾ, ਸੈਨਨ ਮਿਲਰ ਸੀਗਾ, ਜਿਸਨੇ 5 ਜਿੱਤੇ ਸੀਗੇ, ਇਹ ਵੀ ਯਾਦ ਰੱਖਣਾ ਹੈ, ਠੀਕ ਹੈ ਜੀ। ਸਨ 2000 ਦੇ ਵਿੱਚ ਪੂਰਨ ਤੌਰ ਤੇ ਓਲੰਪਿਕ ਦੇ ਵਿੱਚ ਹੋਂਦ ਵਿੱਚ ਆ ਗਿਆ ਸੀਗਾ, ਇਹ ਵੀ ਤੁਸੀਂ ਯਾਦ ਰੱਖਣਾ ਹੈ, ਪਰਫੈਕਟ ਹੈ ਜੀ। 1928 ਤੋਂ ਬਾਅਦ ਹੀ ਲਗਭਗ ਮਹਿਲਾਵਾਂ ਨੂੰ ਪਾਰਟਿਸਿਪੇਟ ਇਹਦੇ ਵਿੱਚ ਮਿਲਿਆ ਹੈਗਾ, ਇਹ ਵੀ ਤੁਸੀਂ ਯਾਦ ਰੱਖਣਾ ਹੈ। ਬੇਸਿਕਲੀ ਇਹ ਟੌਪਿਕ ਦੇ ਨਾਲ ਐਮਸੀਕਿਊ ਸੀਗੇ ਜਿਹੜੇ ਤੁਹਾਨੂੰ ਅਸੀਂ ਕੰਟੈਂਟ ਵਜੋਂ ਪੀਡੀਐਫ ਫਾਰਮ ਦੇ ਵਿੱਚ ਅਵੇਲੇਬਲ ਕਰਾਵਾਂਗੇ। ਪਲੀਜ਼ ਇਸ ਨੂੰ ਡਾਊਨਲੋਡ ਕਰਕੇ ਪ੍ਰੈਕਟਿਸ ਕਰਨੀ ਹੈ, ਤੇ ਕੱਲ ਆਪਾਂ ਨਵਾਂ ਫਿਜ਼ੀਕਲ ਐਜੂਕੇਸ਼ਨ ਦਾ ਟੌਪਿਕ ਕਰਾਂਗੇ। ਥੈਂਕ ਯੂ ਸੋ ਮੱਚ ਵਿਦ ਮੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਸਮਝ ਆ ਪਾ ਰਿਹਾ। ਜੇ ਸਮਝ ਆ ਪਾ ਰਿਹਾ ਤਾਂ ਬਹੁਤ ਅੱਛੀ ਗੱਲ ਹੈ, ਫਿਰ ਇਸੇ ਤਰੀਕੇ ਨਾਲ ਤੁਹਾਡੇ ਟੈਸਟ ਕਵਰ ਹੋਣਗੇ, ਠੀਕ ਹੈ ਜੀ। ਸੋ ਖਿਆਲ ਰੱਖੋ, ਪੜ੍ਹਦੇ ਰਹੋ, ਸਤਰਕ ਰਹੋ। ਸਤਿ ਸ਼੍ਰੀ ਅਕਾਲ।